ਹਾਂਜੀ ਇੰਜਣ ਮਰਦੇ ਕਿਵੇਂ ਨੇ, ਐ ਇੰਜਣ ਮਰਦੇ ਨੇ। ਆਹ ਦੇਖ ਲਓ ਫਿਲਟਰ ਜਮੇ ਹੀ ਫੁੱਲਿਆ ਪਿਆ ਚੋਕ ਹੋ ਕੇ। ਇੱਧਰ ਸਕਸ਼ਨ ਫਿਲਟਰ ਇਹ ਬੰਦ ਹੋਇਆ ਪਿਆ, ਠੀਕ ਹੈ ਨਾ। ਫਿਰ ਇੰਜਣ 'ਚੋਂ ਬਾਜਾਂ ਆਉਣੀ ਨੇ। ਫੌਜੀ ਸਾਹਿਬ ਬਾਜਾਂ ਜਾਇਜ਼ ਆਉਂਦੀਆਂ ਸੀ, ਤਾਂ ਹੀ ਤੁਸੀਂ ਕਹਿੰਦੇ ਕਿ ਬਾਜਾਂ ਬਹੁਤ ਆਉਂਦੀਆਂ ਨੇ। ਕਾਰਨ ਕਿ ਜਦ ਤੇਲ ਹੀ ਨਹੀਂ ਗਿਆ ਗਾਹਾਂ ਤਾਂ ਬਾਜਾਂ ਆਪੇ ਆਉਣੀਆਂ ਨੇ। ਕਰਦੇ ਦੀਆਂ ਭਾਫਾਂ ਬੰਦ, ਓਕੇ ਰਿਪੋਰਟਾਂ ਜਾਇਜ਼ ਕਾਰਾਂ ਕਰਾਉਣੇ ਇਹਦੀਆਂ। ਪੇਂਟ ਹੋ ਕੇ ਆ ਚੁੱਕਿਆ, ਕਰਦੇ ਆ ਫੁੱਲ ਵੋਲਟ ਫਿੱਟ। ਸੁਪਰ ਫਾਸਟ ਸਰਵਿਸ 12 ਵਜੇ ਪਹੁੰਚੇ ਨੇ ਫੌਜੀ ਨਹੀਂ ਆਪਣੇ ਕੋਲ, ਤੇ ਕਰ ਦੇਣਾ ਬਸ ਸ਼ਾਮ ਤੱਕ ਰੈਡੀ। ਬਸ ਇਹ ਸਪੇਅਰ ਪਾਰਟ ਲੈ ਆਉਣ, ਠੀਕ ਹੈ ਨਾ। ਓਕੇ ਰਿਪੋਰਟਾਂ ਦੇ ਦੇਣਾ। ਉਹਦਾ ਕਹਾਣਾ ਜਿੰਨਾ ਜਲਦੀ ਹੋ ਸਕਿਆ। ਇਹਨਾਂ ਦੀ ਹਿੰਮਤ ਆ ਕਿ ਕਿੰਨਾ ਟਾਈਮ ਤੇ ਮੁੜਦੇ ਨੇ ਸਪੇਅਰ ਪਾਰਟ ਲੈ ਕੇ।